الرجيم بسم الله الرحمن الرحيم آفاب زیبکار اللہ دے ولی دے ڈیرے تے جس ٹائم بندہ بیٹھا ہوندا ہے اس ٹائم بڑی محبت بندے دے دل دے وچ ہونی چاہی دی میں اکثر ایک شعر پڑھدا ہوں کہ دس مومن نبی تے عشق سوا نام دے ایمان دا کے فائدہ دس مومن نبی دے عشق سوا نام دے ایمان دا کے فائدہ نہیں ادب حضور دا لکھ پڑھیے صبح شام قرآن دا کے فائدہ نہیں ادب حضور دا لکھ پڑھیے صبح شام قرآن دا کے فائدہ ہووے مال تے زر پر عشق نہ ہووے گلاں سمجھن والیاں ہووے مال تے زر پر عشق نہ ہووے جھوٹھی آن تے شان دا کے فائدہ جیڑی ذکر رسول تے نہ بولے بدبخت زبان دا کے فائدہ جیڑی ذکر رسول تے نہ بولے بدبخت زبان دا کے فائدہ پڑھی یہ سیرت جدوں کی نبی پاک دی علم ہو جائے کہ آقا لٹا دیندے ہن جنان دا نواسا اتنا سخی ہے نانے دا کے مقام ہو سی ایک بار اونچی آواز والا کو سبحان اللہ سبحان اللہ اللہ دی ایک تسبیح اور جنتیاں دی بولی محبت اور ذوق شوق نال سبحان اللہ آکھنا ہے کہ پڑھیے سیرت جدوں کی نبی پاک دی علم ہو جائے کہ آقا لٹا دیندے ہن وقت اپنے دے وچ ہر گھڑی در گھڑی لا الہ دی مکمل صدا دیندے ہن اور طالب اکبت دا ہو دے حجیڑا بشر اس نو اخلاق کامل سکھا دین دے ہن چھڑی دسن سکھاون تکر بات نہیں گلت غور کرنا ہے چھڑی دسن سکھاون تکر بات نہیں پہلے کر کے عمل خود بکھا دین دے ہن تائیں تا اے درس دنیا نو دیمن دے نہیں تائیں تا اے درس دنیا نو دیمن دے نہیں ان دی کر ان کا ساری روا دین دے ہن حضرت حلیمہ دا مکھ ویکھ کے پاک چادر نو بھوئے تے وچھا دیندے ہن کہ آندی حضرت حلیمہ دا مکھ ویکھ کے پاک چادر نو بھوئے تے وچھا دیندے ہن کائی جے بڑھڑی کرے ہاں گلا آپ دا غور کرنا کائی جے بڑھڑی کرے ہاں گلا آپ دا اس دا سامان چاہ کے پہنچا دیندے ہن بن سوالی اگر کوئی بے نور آوے ہاں اس نبی بنا دین دے ہن اور حضرت حمزہ دے چتھے کلیجے نو چھڑ ماف ہندان دی کر ہر خطا دین دے ہن گڑ کے ڈتھے نبوحق دی تاریخ لو پڑھ کے ڈتھے نبوحق دی تاریخ لو میرے آقا دین عالی اخلاق ہن مارن ہا جڑے پتھر انا لوگانو مصطفیٰ مسکرا کے دعا دین دے ہن مارن ہا جڑے پتھر لوگانو مصطفیٰ مسکرا کے دعا دین دے ہم اہل بیت ایسا گھر ہے جو کائنات میں بلہ شام و سبا سجدہ کرتا رہا اہل بیت ایسا گھر ہے جو کائنات میں بلہ شام و سبا سجدہ کرتا رہا پاؤں پہ برما گئے سرور انبیاء ایک لمحہ نہ تھکا سجدہ کرتا رہا اور میرا حیدر بھی ہر کڑے میدان میں میرا حیدر بھی ہر کڑے میدان میں جنگیں جتنی لڑا سجدہ کرتا رہا علی پلٹا جو سورج کگا کے لیے علی پلٹا جو سورج کگا کے لیے ایک گھڑی نہ رکا سجدہ کرتا رہا پاک زہرا کے نور نگاہ نے تبھی نیچے خنجروں کے سجدہ ادا کر دیا کہ رب دنیا میں کوئی نہ کہے تو نے تیروں میں سجدہ قضا کر دیا کہ رب کا عاشق ہوں دنیا میں کوئی نہ کہے تو نے تیروں میں سجدہ قضا کر دیا علی پلتا جو سورج قضا کے لیے کون علی تھوڑا لفظہ پہ غور کرنے کہ کوئی کیا دس سجدہ شان علی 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 جدہ ہے کلے ایمان علی نبی پاک دی پاک زبان علی کل ولیاں دا وجدان علی کوئی کیا دس سجدہ
ਹੈ ਸ਼ਾਨ ਅਲੀ, ਕੋਈ ਕਿਆ ਦੱਸ ਸਕਦਾ ਸ਼ਾਨ ਅਲੀ, ਜਦਾ ਹੈ ਕੁੱਲੇ ਈਮਾਨ ਅਲੀ, ਨਬੀ ਪਾਕ ਦੀ ਪਾਕ ਜ਼ੁਬਾਨ ਅਲੀ, ਕੁੱਲ ਵਲੀਆਂ ਦਾ ਬਜਦਾਨ ਅਲੀ, ਕਾਬੇ ਦਾ ਇੱਕ ਮਹਿਮਾਨ ਅਲੀ, ਸਰਬਰ ਦੀ ਜਿੰਦ ਤੇ ਜਾਨ ਅਲੀ, ਹਰ ਆਇਤ ਤੇ ਕੁਰਾਨ ਅਲੀ, ਇਸਲਾਮ ਤੇ ਇੱਕ ਏਹਸਾਨ ਅਲੀ, ਮੈਦਾਨ ਅਲੀ, ਹਰ ਆਨ ਅਲੀ, ਜ਼ੀ ਸ਼ਾਨ ਅਲੀ, ਸੁਲਤਾਨ ਅਲੀ, ਬਲਕੇ ਮੈਂ ਕਿਉਂ ਨਾ ਇਨ ਆਖਾਂ ਮੋਮਿਨ ਦਾ ਦੀਨ ਇਮਾਨ ਅਲੀ, ਬਲਕੇ ਮੈਂ ਕਿਉਂ ਨਾ ਇਨ ਆਖਾਂ ਮੋਮਿਨ ਦਾ ਦੀਨ ਇਮਾਨ ਅਲੀ, ਬੇਮਿਸਲ ਬੇਬਦਲ ਹੈ ਪੀਰ ਅਲੀ, ਬੇਮਿਸਲ ਬੇਬਦਲ ਹੈ ਪੀਰ ਅਲੀ, ਨਬੀ ਪਾਕ ਦੀ ਇੱਕ ਤਸਵੀਰ ਅਲੀ, ਹਰ ਮੁਰਸਲ ਦੀ ਤਫਸੀਰ ਅਲੀ, ਹਰ ਆਇਤ ਦੀ ਤਹਰੀਰ ਅਲੀ, ਕਾਬੇ ਦੀ ਇੱਕ ਤਤਹੀਰ ਅਲੀ, ਮਸਜਿਦ ਦੀ ਇੱਕ ਤੋਕੀਰ ਅਲੀ, ਅੱਲਾ ਦੀ ਇੱਕ ਤਨਵੀਰ ਅਲੀ, ਇੱਕ ਪਾਕ ਜ਼ਮੀਰ ਅਮੀਰ ਅਲੀ, ਨਹੀਂ ਤਾਂ ਇਸ ਕਾਨ ਨਜ਼ੀਰ ਅਲੀ, ਰੱਬ ਕਰਦਾ ਖੁਦ ਸ਼ਹੀਰ ਅਲੀ, ਜਦ ਬਿਸਤਰੇ ਪਾਕ ਤੇ ਸਾਈ ਜਾਵੇ ਮੇਰੇ ਪਾਕ ਰਸੂਲ ਦਾ ਵੀਰ ਅਲੀ। ਆਖਰੀ ਸ਼ੇਰ ਤੁਹਾਡੇ ਸਮਾਤਾਂ ਦੀ ਨਜ਼ਰ ਹੈ ਮੁਖਤਸਰ ਵਕਤ ਦੇ ਅੰਦਰ, ਕਿਉਂਕਿ ਅੱਲਾ ਦੇ ਵਲੀਆਂ ਦੇ ਡੇਰੇ ਤੇ ਬੈਠੇ ਔਰ ਅੱਲਾ ਦੇ ਵਲੀ ਦਾ ਕਿਆ ਮਕਾਮ ਹੈ, ਥੋੜਾ ਇਹਨਾਂ ਲਫ਼ਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇੱਕ ਦਿਹਾੜੇ ਈਸਾਈਆਂ ਦੇ ਇੱਕ ਰਹਿਨੁਮਾ, ਇੱਕ ਦਿਹਾੜੇ ਈਸਾਈਆਂ ਦੇ ਇੱਕ ਰਹਿਨੁਮਾ, ਜਿਸ ਨੂੰ ਰਾਹਬ ਜਾਂ ਪਾਦਰੀ ਆਖਦੇ ਨੇ, ਇੱਕ ਦਿਹਾੜੇ ਈਸਾਈਆਂ ਦੇ ਇੱਕ ਰਹਿਨੁਮਾ, ਇੱਕ ਮੁਸਲਮਾਨ ਨੂੰ ਇਹ ਬੇਖਤਰ ਆਖਿਆ, ਇੱਕ ਦਿਹਾੜੇ ਈਸਾਈਆਂ ਦੇ ਇੱਕ ਰਹਿਨੁਮਾ, ਇੱਕ ਮੁਸਲਮਾਨ ਨੂੰ ਇਹ ਬੇਖਤਰ ਆਖਿਆ ਕਿ ਐ ਮੁਸਲਮਾਨ ਤੇਰਾ ਹੋਸੀ ਆਲਾ ਨਬੀ, ਪਰ ਮੇਰਾ ਈਸਾਏ ਬਦਦਿਸ਼ਤ ਵਾਲਾ ਨਬੀ, ਕਿਉਂਕਿ ਹਜ਼ਰਤ ਈਸਾ ਨੇ ਹਨ ਮੁਰਦੇ ਜ਼ਿੰਦਾ ਕੀਤੇ, ਕਈਆਂ ਮਾਵਾਂ ਦੇ ਗੌਹਰ ਤਬਿੰਦਾ ਕੀਤੇ, ਨਾਊਜ਼ ਬਿੱਲਾ ਮੁਹੰਮਦ ਬਚਾਇਆ ਹੋਵੇ ਕੋਈ ਨਹੀਂ ਸੁਣਿਆ ਕਿ ਮੁਰਦਾ ਉਠਾਇਆ ਹੋਵੇ, ਇਸ ਈਸਾਈ ਦੇ ਇਨਫਾਜ਼ ਨੇ। ਇੱਕ ਦਿਹਾੜੇ ਈਸਾਈਆਂ ਦੇ ਇੱਕ ਰਹਿਨੁਮਾ, ਇੱਕ ਮੁਸਲਮਾਨ ਨੂੰ ਇਹ ਬੇਖਤਰ ਆਖਿਆ ਕਿ ਐ ਮੁਸਲਮਾਨ ਤੇਰਾ ਹੋਸੀ ਆਲਾ ਨਬੀ, ਪਰ ਮੇਰਾ ਈਸਾ ਬਦਦਿਸ਼ਤ ਵਾਲਾ ਨਬੀ, ਕਿਉਂਕਿ ਹਜ਼ਰਤ ਈਸਾ ਨੇ ਹਨ ਮੁਰਦੇ ਜ਼ਿੰਦਾ ਕੀਤੇ, ਕਈਆਂ ਮਾਵਾਂ ਦੇ ਗੌਹਰ ਤਬਿੰਦਾ ਕੀਤੇ, ਨਾਊਜ਼ ਬਿੱਲਾ ਮੁਹੰਮਦ ਬਚਾਇਆ ਹੋਵੇ ਕੋਈ ਨਹੀਂ ਸੁਣਿਆ ਕਿ ਮੁਰਦਾ ਉਠਾਇਆ ਹੋਵੇ। ਇਹ ਗੱਲ ਸੁਣੀ ਜਦ ਸ਼ਾਹ ਬਗਦਾਦ ਨੇ, ਮੈਂ ਵਲੀਆਂ ਦੇ ਪੀਰ ਦੀ ਗੱਲ ਕਰ ਰਿਹਾ, ਇਹ ਗੱਲ ਸੁਣੀ ਜਦ ਸ਼ਾਹ ਬਗਦਾਦ ਨੇ, ਇਹ ਗੱਲ ਸੁਣੀ ਜਦ ਸ਼ਾਹ ਬਗਦਾਦ ਨੇ, ਇਹ ਗੱਲ ਸੁਣੀ ਜਦ ਸ਼ਾਹ ਬਗਦਾਦ ਨੇ, ਜੇ ਮੁਹੰਮਦ ਦੀ ਇੱਕ ਪਿਆਰੀ ਔਲਾਦ ਨੇ, ਭਜਦੇ ਆਏ ਉਸ ਈਸਾਈਆਂ ਦੇ ਰਾਹ ਬੱਲੇ, ਭਜਦੇ ਆਏ ਉਸ ਈਸਾਈਆਂ ਦੇ ਰਾਹ ਬੱਲੇ, ਕਲਬੇ ਅਨਵਰ ਤੇ ਇਨ ਦੁੱਖ ਤੇ ਬਾਂਬੜ ਬੱਲੇ, ਪੁੱਛਿਆ ਹੋਊਆ ਗੱਲ ਮੈਨੂੰ ਸੁਣਾਖਾ ਈਸਾਈ, ਉਸ ਈਸਾਈ ਉਹ ਗੱਲ ਵੱਧ ਦੁਬਾਰਾ ਦੁਹਰਾਈ, ਤਾਂ ਵਜ੍ਹਾ ਤੈਨੂੰ ਉੱਤੇ ਗੌਸੇ ਕਮਾਲ ਆ ਗਿਆ, ਨੂਰੀ ਚਿਹਰੇ ਤੇ ਨੂਰੀ ਜਲਾਲ ਆ ਗਿਆ, ਤਾਂ ਵਜ੍ਹਾ ਦਿਨ ਉੱਤੇ ਗੌਸੇ ਕਮਾਲ ਆ ਗਿਆ, ਨੂਰੀ ਚਿਹਰੇ ਤੇ ਨੂਰੀ ਜਲਾਲ ਆ ਗਿਆ। ਲਫ਼ਜ਼ੇ ਸ਼ਾਹੇ ਜਿਲਾਨਨ ਨੇ ਹੋਰੇ ਮਕਾਮ, ਲਫ਼ਜ਼ਾਂ ਨੂੰ ਵੇਖਣੇ ਕਿ ਲਫ਼ਜ਼ੇ ਸ਼ਾਹੇ ਜਿਲਾਨਨ ਨੇ ਹੋਰੇ ਮਕਾਮ, ਮੈਂ ਨਬੀ ਨਹੀਂ ਨਬੀ ਦਾ ਹਾਦਲਾ ਗੁਲਾਮ, ਮੁਰਦਾ ਮੈਂ ਤੈਨੂੰ ਗਰ ਜ਼ਿੰਦਾ ਕਰਕੇ ਵਿਖਾਈ, ਅੱਲਾ ਦੇ ਵਲੀ ਦੀ ਸ਼ਾਨ ਵੇਖਣੀਏ, ਮੈਂ ਨਬੀ ਨਹੀਂ ਨਬੀ ਦਾ ਹਾਦਲਾ ਗੁਲਾਮ, ਮੁਰਦਾ ਮੈਂ ਤੈਨੂੰ ਗਰ ਜ਼ਿੰਦਾ ਕਰਕੇ ਵਿਖਾਈ, ਤਾਂ ਮੇਰੀ ਇਸ ਗੱਲ ਨੂੰ ਜ਼ੇ ਨਹੀਂ ਜ਼ਰੂਰੀ ਬਹਾਈ ਕਿ ਤੈਨੂੰ ਸ਼ਰਤ ਮੇਰੀ ਉੱਤੇ ਅੜਨਾ ਪਊਸੀ, ਤੈਨੂੰ ਕਲਮਾ ਮੁਹੰਮਦ ਦਾ ਪੜ੍ਹਨਾ ਪਊਸੀ, ਕਿ ਤੈਨੂੰ ਸ਼ਰਤ ਮੇਰੀ ਉੱਤੇ ਅੜਨਾ ਪਊਸੀ, ਤੈਨੂੰ ਕਲਮਾ ਮੁਹੰਮਦ ਦਾ ਪੜ੍ਹਨਾ ਪਊਸੀ। ਉਸ ਈਸਾਈ ਇੱਕ ਪੁਰਾਣੀ ਕਬਰ ਜਾ ਵਿਖਾਈ, ਜਿਹੜੀ ਕਬਰਿਸਤਾਨ ਦੇ ਵਿੱਚੋਂ ਸਭ ਤੋਂ ਬੇਸੀਦਾ ਕਬਰ ਆਈ, ਉਸ ਈਸਾਈ ਇੱਕ ਪੁਰਾਣੀ ਕਬਰ ਜਾ ਵਿਖਾਈ, ਅੱਲਾ ਦੇ ਵਲੀ ਦਾ ਸ਼ਾਮ ਵੇਖਣੇ ਕਿ ਉਸ ਈਸਾਈ ਇੱਕ ਪੁਰਾਣੀ ਕਬਰ ਜਾ ਵਿਖਾਈ, ਨਜ਼ਰੇ ਬਾਤਿਲ ਫੌਰਨ ਗੌਸ ਮੇਰੇ ਬਣਾਈ, ਔਰ ਪੁੱਛਿਆ ਜਦ ਹਜ਼ਰਤ ਈਸਾ ਨੇ ਮੁਰਦੇ ਉਠਾਏ, ਤਾਂ ਪੁੱਛਿਆ ਜਦ ਹਜ਼ਰਤ ਈਸਾ ਨੇ ਮੁਰਦੇ ਉਠਾਏ, ਤਾਂ ਲਫ਼ਜ਼ ਕਿਹੜੇ ਮਯਤ ਤੇ ਸਿਰਾਣੇ ਦੁੜਾਏ, ਤਾਂ ਰਾਹਬ ਦੱਸਿਆ ਕਿ ਆਤਾ ਹੈ ਜ਼ਮਾਨਾ ਸਭੀ, ਤਾਂ ਰਾਹਬ ਦੱਸਿਆ ਕਿ ਆਤਾ ਹੈ ਜ਼ਮਾਨਾ ਸਭੀ, ਕੁੰਬੇ ਇਜ਼ਮਿਲਲਾ ਪੜ੍ਹਦੇ ਹਨ ਮੇਰੇ ਨਬੀ ਕਿ ਉੱਠ ਅੱਲਾ ਕੇ ਹੁਕਮ ਸੇ, ਕੁੰਬੇ ਇਜ਼ਮਿਲਲਾ ਉੱਠ ਅੱਲਾ ਕੇ ਹੁਕਮ ਸੇ, ਰਾਹਬ ਦੱਸਿਆ ਕਿ ਆਤਾ ਹੈ ਜ਼ਮਾਨਾ ਸਭੀ, ਕੁੰਬੇ ਇਜ਼ਮਿਲਲਾ ਪੜ੍ਹਦੇ ਹਨ ਮੇਰੇ ਨਬੀ, ਮਹਬੂਬੇ ਸੁਬਹਾਨੀ ਕਦਮਾਂ ਦੀ ਠੋਕਰ ਜੇ ਲਾਈ, ਅੱਲਾ ਦੇ ਗਲੀ ਦੀ ਸ਼ਾਨ ਵੇਖਣੀ ਹੈ, ਮਹਬੂਬੇ ਸੁਬਹਾਨੀ ਕਦਮਾਂ ਦੀ ਠੋਕਰ ਜੇ ਲਾਈ, ਤਾਂ ਕਬਰ ਉੱਤੇ ਸਦਾ ਕੁੰਬੇ ਇਸ ਲਈ ਦੀ ਆਈ ਕਿ ਉੱਠ ਮੇਰੇ ਹੁਕਮ ਸੇ, ਤੋ ਕਬਰ ਉੱਤੇ ਸਦਾ ਕੁੰਬੇ ਇਸ ਲਈ ਦੀ ਆਈ, ਮੁਰਦਾ ਫੌਰਨ ਕਬਰ ਵਿੱਚੋਂ ਬਾਹਰ ਆ ਗਿਆ, ਮੁਰਦਾ ਫੌਰਨ ਕਬਰ ਵਿੱਚੋਂ ਬਾਹਰ ਆ ਗਿਆ, ਮੁਰਦਾ ਫੌਰਨ ਕਬਰ ਵਿੱਚੋਂ ਬਾਹਰ ਆ ਗਿਆ, ਅੱਖੀ ਸਾਹਮਣੇ ਈਸਾਈ ਦੇ ਜ਼ਾਹਿਰ ਆ ਗਿਆ, ਸੋਚੂ ਬਾਹਰੇ ਕਰਾਮਤ ਬੁਲਾ।
ਇਮਾਮਾ ਤੇ ਸਾਹਿਬ ਇਮਾਮ ਬਣ ਗਿਆ, ਬਲਕਿ ਆਕਾ ਦਾ ਇੱਕ ਨਾਥ ਖਾਂ ਬਣ ਗਿਆ। ਸੁਭਾਨ ਅੱਲਾਹ।